ਮੁੰਡਾ ਬੈਠਾ ਉੱਤੇ ਇੱਕ ਪਾਸੇ ਬੱਬਰ ਸ਼ੁਰੂ ਪਰ ਮੁੰਡੇ ਵੀ ਨਵੇਂ ਆ ਸਾਊਥ ਦੇ ਪੂਰੇ ਫਰੰਟ ਕਰ ਰਿਹਾ ਮੁੰਡੇ ਨੂੰ ਆਉਣ ਵਾਲੇ ਸਮੇਂ ਚ ਇਹਨਾਂ ਨੇ ਬਹੁਤ ਜ਼ਿਆਦਾ ਕਿਰਾਇਆ ਕਰਨੀ ਚਾਹੁੰਦੇ ਨੇ ਹਾਂ ਅਜੇ ਤੱਕ ਟ੍ਰੇਨਰ ਕਹਿੰਦੇ ਆ ਪਿਕਚਰ ਕਿਸੇ ਟਾਈਮ ਤੋਂ ਇਹਨਾਂ ਨੇ ਹੋਣੀ ਆ ਸੱਤੇ ਖੜੋਗੇ ਦੇ ਨਾਲ 24 ਤੋਂ ਹੋਇਆ ਹੁਣ 24 ਦੇ ਵਿੱਚ ਬਰਾਬਰ ਹੋਇਆ ਆਉਂ ਜਦੋਂ ਕਹਿੰਦੇ ਮਦਾਰੇ ਦੇ ਖੇਡ ਮਿਲਦੇ ਜਾਂਦਾ ਬਾਬੂ ਜੀ ਮਨਸ਼ਾ ਦਾ ਮੇਲਾ ਹੁੰਦਾ ਸੋਚਣਾ ਉਹ ਤੋਂ ਕਹਿਆ ਗਿਆ सब गलत बना दी ऐसे